मैं डॉक्टर हरिदमन सिंह माहल आप सब ਨੂੰ ਜੀ ਆਇਆਂ कहना। मेरे इस YouTube चैनल ਦੇ ਵਿੱਚ ਜਿੱਥੇ ਅਸੀਂ ਤੁਹਾਡੇ ਦੁੱਖ ਤਕਲੀਫ ਔਰ ਲੈਟ ਫੂਡ ਬੀ ਯੋਰ ਮੈਡੀਸਨ ਇਹਦੇ ਉੱਤੇ ਚਰਚਾ ਕਰਦੇ ਰਹਿੰਦੇ ਹਾਂ। ਅੱਜ ਮੈਂ ਜਿਹੜੀ ਚੀਜ਼ ਤੇ ਗੱਲ ਕਰਨੀ ਹੈ ਉਹ ਬੜੀ ਮਹੱਤਵਯੋਗ ਹੈ, ਬੜੀ ਮਹੱਤਵਪੂਰਨ ਹੈ। ਕਰੋਨਾ ਦੇ ਦਰਮਿਆਨ ਬੇਸ਼ੱਕ ਘਰਾਂ 'ਚ ਬੈਠੇ ਸਾਂ, ਪਰ ਯੈਸ ਰੇਡੀਓਜ਼ ਦੇ ਉੱਪਰ ਟੀਵੀਜ਼ ਦੇ ਉੱਪਰ ਅਸੀਂ ਕਮਿਊਨੀਕੇਟ ਕਰਦੇ ਰਹੇ ਹਾਂ ਕਿ ਕਰੋਨਾ ਵਰਗੀ ਭਿਆਨਕ ਬਿਮਾਰੀ ਜਿਹਨੂੰ ਤੇ ਅਸੀਂ ਨਜ਼ਲਾ ਜ਼ੁਕਾਮ, ਔਰ ਉਹ ਨਜ਼ਲਾ ਜ਼ੁਕਾਮ ਜਿਹੜਾ ਇੰਨੀ ਤੇਜ਼ੀ ਦੇ ਨਾਲ ਫੈਲਿਆ ਕਿ ਹੁਣ ਤੱਕ ਸਾਡੀ ਦੁਨੀਆ ਦੀ ਹਿਸਟਰੀ 'ਚ ਕੋਈ ਤੇਜ਼ ਵਾਇਰਸ ਨਹੀਂ ਹੋਇਆ ਜਿਹੜਾ ਇੰਨੀ ਤੇਜ਼ੀ ਦੇ ਨਾਲ ਫੈਲਿਆ। ਕੁੱਲ ਮਿਲਾ ਕੇ ਤੇ ਫਲੂ ਆ, ਕੁੱਲ ਮਿਲਾ ਕੇ ਤੇ ਨਜ਼ਲਾ ਆ। ਅਸੀਂ ਇਹਨੂੰ ਬੈਡ ਕੋਲਡ ਕਹਿ ਦਿੰਦੇ ਹਾਂ। ਜਦੋਂ ਬੈਡ ਕੋਲਡ ਕਹਿੰਦੇ ਹਾਂ ਤਾਂ ਸਾਨੂੰ ਥੋੜ੍ਹੀ ਜਿਹੀ ਸਮਝ ਆਉਂਦੀ ਹੈ, ਬੈਡ ਆ ਲੇਕਿਨ ਕੋਲਡ ਹੈ, ਠੰਡਾ ਹੈ। ਸੋ ਦੁਨੀਆ ਭਰ ਦੇ ਵੈਦ, ਹਕੀਮ, ਗੁਣੀ, ਸਿਆਣੇ, ਡਾਕਟਰ, ਸਪੈਸ਼ਲਿਸਟ ਨੇ ਕੋਈ ਨਾ ਕੋਈ ਆਪਣੇ ਤਰੀਕੇ ਦੇ ਨਾਲ ਉਪਚਾਰ ਦੱਸੇ, ਪਰ ਯੈਸ ਅਸੀਂ ਇਸ ਗੱਲ ਦੇ ਉੱਤੇ ਸਟ੍ਰੈਸ ਦਿੰਦੇ ਰਹੇ। ਮੈਂ ਵੀ ਅਣਗਿਣਤ ਟਾਕਸ ਦਿੱਤੀਆਂ ਰੇਡੀਓ ਟੀਵੀਜ਼ ਨੂੰ ਉਹ 2 ਸਾਲਾਂ ਦੇ ਡੇਢ ਦੇ ਸਮੇਂ 'ਚ, ਔਰ ਇਹੀ ਕਹਿੰਦੇ ਰਹੇ ਹਾਂ ਕਿ ਸਰੀਰ ਨੂੰ ਅੰਦਰੋਂ ਹਰਾਰਤ ਕਿਵੇਂ ਦੇਣੀ ਹੈ, ਗਰਮਾਇਸ਼ ਕਿਵੇਂ ਦੇਣੀ ਆ, ਅਤੇ ਇਹ ਜਿਹੜਾ ਬੈਡ ਕੋਲਡ ਹੈ, ਮੈਂ ਤਾਂ ਉਹਨੂੰ ਵਰਸਟ ਕੋਲਡ ਕਹਾਂਗਾ, ਉਹਦੇ ਨਾਲ ਫਾਈਟ ਕਿਵੇਂ ਕਰਨੀ ਹੈ। ਅਕਸਰ ਹਰ ਸਾਲ ਅਸੀਂ ਸਰਦੀ ਦੇ ਦਿਨਾਂ ਦੇ ਵਿੱਚ ਔਨਸੈਟ, ਨਜ਼ਲਾ, ਜ਼ੁਕਾਮ, ਖਾਂਸੀ ਇਹ ਆਮ ਹੋ ਜਾਂਦੇ ਆ। ਇਹਦੇ ਦਰਮਿਆਨ ਤੁਸੀਂ ਘਰ ਦੀ ਬਣਾਈ ਹੋਈ ਚਾਹ, ਮੈਂ ਤਾਂ ਚਾਹ ਛੱਡਣ ਨੂੰ ਕਹਿੰਦਾ, ਮੈਂ ਤਾਂ ਚਾਹ ਪੀਣ ਨੂੰ ਨਹੀਂ ਕਹਿੰਦਾ, ਕਿਉਂਕਿ ਬਹੁਤ ਇਸ ਦੇ ਕਿ ਦੁਨੀਆ ਭਰ ਦੇ ਵਿੱਚ ਇਰੀਟੇਬਲ ਬਾਉਲ ਸਿੰਡਰੋਮ ਦੇ ਜ਼ਿੰਮੇਵਾਰ 2 ਚੀਜ਼ਾਂ ਆ, ਨਰਨੇ ਕਾਲਜੇ, ਸਵੇਰੇ ਅਸੀਂ ਚਾਹ ਅਤੇ ਕੌਫੀ ਪੀਣੀ। ਖੈਰ ਮੈਂ ਉਹਦੇ ਅਗੇਂਸਟ ਨਹੀਂ ਬੋਲਦਾ, ਬਹੁਤ ਲੋਕਾਂ ਨੂੰ ਉਸ ਤੋਂ ਬਗੈਰ ਉੱਠ ਨਹੀਂ ਸਕਦੇ, ਉਸ ਤੋਂ ਬਗੈਰ ਤਾਂ ਗੱਲ ਦਿਨ ਨਹੀਂ ਚੜ੍ਹਦਾ। ਲੇਕਿਨ ਇਹ ਜਿਹੜਾ ਗਰਮ ਜਲ ਹੈ, ਗਰਮ ਦਾ ਮਤਲਬ ਗਰਮ ਤਸੀਰ, ਇਹ ਜਿਹੜਾ ਗਰਮ ਜਲ ਆ, ਤੁਹਾਨੂੰ ਚਾਹ ਪੀਣ ਦੀ ਜ਼ਰੂਰਤ ਨਹੀਂ, ਕਿਸੇ ਚਾਹ ਪੱਤੀ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਇਹਦਾ ਡਿਕੋਕਸ਼ਨ ਬਣਾ ਕੇ, ਕਾੜਾ ਬਣਾ ਕੇ ਥੋੜ੍ਹਾ ਜਿਹਾ ਦੁੱਧ ਪਾਓ, ਤਿਆਰ ਹੈ। ਨਹੀਂ ਤੁਸੀਂ ਕਾੜਾ ਪੀਣਾ ਤਾਂ ਦੁੱਧ ਗਰਮ ਕਰੋ, ਉਹਦੇ ਵਿੱਚ ਅੱਧਾ ਚਮਚ ਪਾਓ, ਤਿਆਰ ਹੈ। ਇਹਦੀ ਲਜ਼ਤ, ਇਹਦਾ ਸਵਾਦ, ਇਹਦੀ ਤਸੀਰ, ਕਿਆ ਬਾਤ ਹੈ। ਅਸੀਂ ਅਕਸਰ ਗੱਲ ਕਰਨੇ ਆ ਰਸ, ਗੁਣ, ਵੀਰਿਆ, ਵਿਪਾਕ, ਅਤੇ ਉਹ ਚੀਜ਼ ਕਰਮ ਕਰਦੀ ਹੈ। ਸੋ ਇਹਦਾ ਸਵਾਦ, ਇਹਦਾ ਰੰਗ, ਇਹਦੀ ਖੁਸ਼ਬੂ, ਇਹਦੇ ਨਿਊਟ੍ਰੀਐਂਟਸ ਇੰਨੇ ਪ੍ਰਭਾਵਸ਼ਾਲੀ ਨੇ, ਖਾਸ ਕਰਕੇ ਕੋਲਡ ਕੋਰਾਈਜ਼ਾ ਦੇ ਵਿੱਚ, ਨਜ਼ਲੇ ਜ਼ੁਕਾਮ ਦੇ ਵਿੱਚ ਬਹੁਤ ਅੱਛਾ ਕੰਮ ਕਰਦਾ। ਪਲੱਸ ਜਿੱਥੇ ਕਿਤੇ ਵਾਈ ਦੀਆਂ ਬਿਮਾਰੀਆਂ ਨੇ, ਅਸੀਂ ਕਿਸੇ ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ, ਗਰਮ ਮਸਾਲਾ ਜਦੋਂ ਤੁਸੀਂ ਕੁਕਿੰਗ ਕਰਨੀ ਹੈ, ਇਹ ਤੁਹਾਡੀ ਡਰਿੰਕ ਹੈ, ਦੁੱਧ 'ਚ ਘੋਲ ਕੇ ਪੀ ਲਓ, ਤੁਸੀਂ ਇਹਨੂੰ ਵੱਖਰਾ ਡਿਕੋਕਸ਼ਨ ਬਣਾ ਕੇ ਪੀ ਲਓ, ਕਮਾਲ ਦੀ ਚੀਜ਼ ਹੈ। ਇਹਦਾ ਟੇਸਟ ਔਰ ਇਹਦਾ ਪ੍ਰਭਾਵ, ਇਹਦੀ ਖੁਸ਼ਬੂ ਤੁਹਾਨੂੰ ਬਹੁਤ ਆਨੰਦਿਤ ਕਰੇਗੀ, ਬਹੁਤ ਹੀਲਿੰਗ ਦੇਗੀ, ਖਾਸ ਕਰਕੇ ਠੰਡੀਆਂ ਬਿਮਾਰੀਆਂ, ਜੋੜਾਂ ਦੀਆਂ ਬਿਮਾਰੀਆਂ, ਦਰਦਾਂ ਦੀਆਂ ਬਿਮਾਰੀਆਂ, ਵਾਈ ਦੀਆਂ ਬਿਮਾਰੀਆਂ, ਔਰ ਨਾਲ ਦੀ ਨਾਲ ਨਜ਼ਲੇ ਜ਼ੁਕਾਮ ਦੇ ਵਿੱਚ ਬਹੁਤ ਮੁਫੀਦ ਰਹੇਗਾ। ਸੋ ਇਹ ਤੁਸੀਂ ਨੋਟ ਕਰ ਲਓ ਕਿਸ ਪ੍ਰਪੋਰਸ਼ਨ ਦੇ ਵਿੱਚ ਤੁਸੀਂ ਤਿਆਰ ਕਰਨਾ, ਇਹਨੂੰ ਤਿਆਰ ਕਰਕੇ ਇਹਦੀ ਕਿਸ ਤਰ੍ਹਾਂ ਵਰਤੋਂ ਕਰਨੀ ਹੈ, ਮੈਂ ਤੁਹਾਨੂੰ ਨੋਟ ਕਰਾ ਦਿੰਦਾ। 1 ਨੰਬਰ 'ਤੇ ਆਏਗੀ ਅਰਜਨ ਸ਼ਾਲ। ਅਰਜਨ ਇੱਕ ਦਰਖਤ ਹੁੰਦਾ ਹੈ, ਸ਼ਾਲ ਦਾ ਮਤਲਬ ਉਹਦਾ ਸੱਕ। ਅਰਜਨ ਸ਼ਾਲ ਕਹਿ ਕੇ ਤੁਸੀਂ ਲੈ ਲਓ। ਮੰਨ ਲਓ ਤੁਸੀਂ 2 ਕਿਲੋ ਦਾ ਬਣਾਉਣਾ ਹੈ, ਕਿਲੋ ਤੁਸੀਂ ਗੁਆਂਢੀਆਂ ਨੂੰ ਵੀ ਦੇ ਸਕਦੇ ਹੋ ਬਣਾ ਕੇ, 2 ਕਿਲੋ ਦਾ ਬਣਾਉਣਾ ਹੈ, ਅਤੇ ਫਿਰ ਤੁਸੀਂ 500 ਗ੍ਰਾਮ ਅਰਜਨ ਸ਼ਾਲ ਲੈ ਲਓਗੇ, ਅਰਜਨ ਦੇ ਸੱਕ। ਦੂਸਰੇ ਨੰਬਰ 'ਤੇ ਬ੍ਰਹਮੀ ਜਿਹੜੀ 250 ਗ੍ਰਾਮ ਲਓਗੇ। ਇੱਕ ਚੰਦਨ ਬੂਰਾ ਪਿੰਕ ਮਿਲਦਾ ਲਾਲ ਰੰਗ ਦਾ, 2 ਤਰ੍ਹਾਂ ਦੇ ਆਉਂਦੇ, ਬਰਾਊਨ ਵੀ ਲਾਲ ਲੈਣਾ। ਚੰਦਨ ਬੂਰਾ 250 ਗ੍ਰਾਮ। ਫਿਰ ਬਨਫਸ਼ਾ 250 ਗ੍ਰਾਮ, ਸੌਂਫ 250 ਗ੍ਰਾਮ, ਮੁਲੱਠੀ 250 ਗ੍ਰਾਮ, ਲੌਂਗ 50 ਗ੍ਰਾਮ, ਦਾਲਚੀਨੀ 50 ਗ੍ਰਾਮ, ਇੱਕ ਬਾਜੇ ਖਤਾਈ 50 ਗ੍ਰਾਮ, ਅਤੇ ਗੁਲਾਬ ਪੱਤੀ 50 ਗ੍ਰਾਮ। ਇਹ ਤਕਰੀਬਨ 2 ਕਿਲੋ ਬਣਦਾ, 50 ਗ੍ਰਾਮ ਘੱਟ ਰਹਿ ਜਾਏਗਾ। ਅਗਰ ਇਹ ਮਸਾਲਾ ਤੁਸੀਂ ਤਿਆਰ ਕਰ ਲੈਂਦੇ ਹੋ, ਅੱਧਾ ਚਮਚ 1 ਕੱਪ ਵਾਸਤੇ ਇਨਫ ਹੈ। ਜੇ ਤੁਸੀਂ ਅੱਧੇ ਕੱਪ ਤੋਂ ਥੋੜ੍ਹਾ ਜਿਹਾ ਵੱਧ ਪਾਣੀ ਪਾ ਲਓ, ਇਹਨੂੰ 1-2 ਉਬਾਲੇ ਦਿਓ,
ਤੁਹਾਡਾ ਤਿਆਰ ਹੈ। ਥੋੜ੍ਹਾ ਜਿਹਾ ਦੁੱਧ ਪਾਉਣਾ ਹੈ ਤੇ ਇਹ ਗੁਲਾਬੀ ਰੰਗ ਦੀ ਚਾਹ ਬਣ ਜਾਏਗੀ, ਜਿਹੜੀ ਕਿ ਤੁਹਾਨੂੰ ਆਨੰਦਿਤ ਕਰੇਗੀ, ਜਿਹੜੀ ਕਿ ਤੁਹਾਨੂੰ ਸਿਹਤਮੰਦ ਬਣਾਏਗੀ, ਜਿਹੜੀ ਕਿ 100 ਬਿਮਾਰੀਆਂ ਦਾ ਇਲਾਜ ਹੋਏਗੀ। ਜਿੰਨੀਆਂ ਵਾਈ ਤੋਂ ਉਪਜਦੀਆਂ 90% ਬਿਮਾਰੀਆਂ ਸਾਡੇ ਇਸ ਤਨ ਨੂੰ, ਇਸ ਸਰੀਰ ਨੂੰ ਵਾਈ ਤੋਂ ਲੱਗਦੀਆਂ। ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਚੌਲ, ਆਲੂ, ਮਾਂ, ਰਾਜਮਾ, ਕੜੀ, ਛੋਲੇ ਨਾ ਖਾਓ, ਸਾਰੀਆਂ ਵਾਈ ਨੇ। ਤੇ ਜੇ ਖਾਣੀਆਂ ਹੀ ਆ ਤੇ ਗਰਮ ਮਸਾਲਾ ਯੂਜ਼ ਕਰੋ, ਜਿਹਦਾ ਮੈਂ ਆਪਣੀ ਦੂਸਰੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ। ਉਹ ਗਰਮ ਮਸਾਲਾ ਯੂਜ਼ ਕਰੋਗੇ ਔਰ ਉਹਨੂੰ ਨਿਊਟਰਲ ਕਰਕੇ ਤੁਸੀਂ ਖਾਓਗੇ ਤੇ ਉਹਦੀ ਵਾਈ ਤਸੀਰ ਨਿਊਟਰਲ ਹੋਗੀ, ਤੁਹਾਨੂੰ ਮੰਦ ਪ੍ਰਭਾਵ ਨਹੀਂ ਪਏਗਾ। ਆਸ ਹੈ ਮੈਨੂੰ ਤੁਸੀਂ ਆਪਣੇ ਘਰ ਦੇ ਵਿੱਚ ਇਹ ਗਰਮ ਜਲ ਤਿਆਰ ਕਰੋਗੇ ਔਰ ਆਂਢੀਆਂ ਗੁਆਂਢੀਆਂ, ਦੋਸਤਾਂ ਮਿੱਤਰਾਂ 'ਚ ਵੀ ਇਹਨੂੰ ਸ਼ੇਅਰ ਕਰੋਗੇ, ਤਾਂ ਕਿ ਸਾਡਾ ਅਲਟੀਮੇਟ ਮਕਸਦ ਹੈ ਕਿ ਸਾਡਾ ਸਮਾਜ, ਸਾਡਾ ਭਾਈਚਾਰਾ, ਇਨਸਾਨੀਅਤ ਤੰਦਰੁਸਤ ਰਹੇ। ਇਹਦੇ ਨਾਲ ਹੀ ਮੈਂ ਤੁਹਾਤੋਂ ਇਜਾਜ਼ਤ ਲੈਣਾ ਹੈ, ਪਰ ਜਾਂਦੇ ਜਾਂਦੇ ਇਹ ਜ਼ਰੂਰ ਕਹਾਂਗਾ ਕਿ ਤੁਸੀਂ ਮੇਰਾ ਚੈਨਲ ਹੈ ਜਿਹੜਾ ਉਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਤੰਦਰੁਸਤ ਰਹੋ।